ਹਾਂਜੀ ਦੋਸਤੋ, ਮੰਗਲ ਹਠੂਰ ਵੱਲੋਂ ਸਤਿ ਸ਼੍ਰੀ ਅਕਾਲ। ਅਤੇ ਮੈਂ ਅੱਜ ਕੱਲ੍ਹ ਆਇਆ ਹੋਇਆ ਆਸਟ੍ਰੇਲੀਆ। ਇਸ ਵੇਲੇ ਮੈਂ ਮੈਲਬਰਨ ਦੇ ਵਿੱਚ, ਅਤੇ ਮੇਰੇ ਇੱਕ ਗੀਤ ਦੇ ਵਿੱਚ ਇੱਕ ਅੰਤਰਾ ਲਿਖਿਆ ਹੋਇਆ ਵਾ ਕਿ ਅਸੀਂ ਡਾਲਰ ਪੌਂਡ ਕਮਾਉਣ ਵਿੱਚ ਕੋਈ ਕਸਰ ਨਾ ਛੱਡੀਏ, ਦੁਨੀਆ ਦੇ ਹਰ ਕੋਨੇ ਦੇ ਵਿੱਚ ਝੰਡੀ ਗੱਡੀਏ। ਕੰਮ ਕਾਰ 'ਚ ਗੋਰੇ ਕਾਲੇ ਉੱਠ ਕੇ ਹੱਥ ਮਿਲਾਉਂਦੇ ਨੇ, ਸਾਡੇ ਕੜੇ ਦੇਖ ਕੇ ਦੁਨੀਆ ਕਹੇ ਪੰਜਾਬੀ ਆਉਂਦੇ ਨੇ। ਅਤੇ ਆਓ ਜੀ, ਅੱਜ ਤੁਹਾਨੂੰ ਦਿਖਾਈਏ ਪੰਜਾਬੀਆਂ ਦੇ ਕੰਮ ਕਾਰ। ਅਤੇ ਮੇਰੇ ਨਾਲ ਨੇ ਜੀ ਗੁਰਜੀਤ ਜੀ ਬਟਾਲੇ ਤੋਂ ਨੇ ਜੀ ਇਹ, ਅਤੇ ਪ੍ਰਾਈਮ ਵਿੰਡੋਜ਼ ਦੇ ਮਾਲਕ ਨੇ ਇਹ ਇੱਥੇ। ਅਤੇ ਭਾਅ ਜੀ ਅੱਜ ਦੱਸੋ ਕੰਮ ਕਾਰ ਕਿੱਦਾਂ, ਸਾਰੇ ਆਪਾਂ ਦੱਸੀਏ ਸਾਰਿਆਂ ਨੂੰ। ਹਾਂਜੀ, ਤੁਹਾਨੂੰ ਸਾਰਾ ਘੁੰਮਾਉਂਦੇ ਹਾਂ ਸਾਰੀ ਆਪਾਂ ਕਿੱਦਾਂ ਕਿੱਦਾਂ ਬਣਦੀਆਂ ਨੇ। ਠੀਕ ਹੈ ਜੀ। ਅਤੇ ਕਿਵੇਂ ਕਿਵੇਂ ਸਾਰਾ ਸਿਸਟਮ ਪਹਿਲਾਂ ਇਹ ਤੁਹਾਡਾ ਹੈ ਨਾ? ਹਾਂਜੀ, ਇਹ ਸਾਡਾ ਜੀ ਜਿਵੇਂ ਕਮਰਸ਼ੀਅਲ, ਸੈਮੀ ਕਮਰਸ਼ੀਅਲ, ਰੈਜੀਡੈਂਸ਼ਲ, ਸਾਰੇ ਜਿਵੇਂ ਬਿਲਡ ਰੇਂਜ ਦੇ ਵਿੱਚ ਸਾਰਾ ਕੁਛ ਹੀ ਮਤਲਬ ਕਰਦੇ ਸੀ। ਜਿੱਦਾਂ ਕਈ ਲੋਕ ਪਿੱਛੇ ਕਵਰੀ ਕਰਾਉਂਦੇ ਆ, ਇੱਥੇ ਬੜਾ ਕੰਮ ਚੱਲਦਾ, ਛੋਟੇ ਛੋਟੇ ਕੰਮ ਬਹੁਤ ਨੇ। ਇਹ ਸਾਡਾ ਆਫਿਸ ਆ, ਜਿਹੜੀ ਸਾਡੀ ਆ ਸਭ ਤੋਂ ਮੇਨ ਜਿਹੜੀ ਸ਼ੁਰੂਆਤ ਹੁੰਦੀ ਆ ਸਾਡੇ ਕੋਲ ਜਦੋਂ ਆਉਂਦੇ ਨੇ ਨਾ, ਪਹਿਲਾਂ ਸਾਡੇ ਕੋਲ ਈਮੇਲਸ ਦੇ ਵਿੱਚ ਹੀ ਸਾਰੇ ਜਿਹੜੇ ਘਰ ਬਣਦੇ ਹੁੰਦੇ ਆ ਉਹਨਾਂ ਦੇ ਸਾਡੇ ਕੋਲ ਜਿੱਦਾਂ ਸਾਰੇ ਪਲਾਨ ਵਗੈਰਾ ਆ ਜਾਂਦੇ ਨੇ, ਨਾਲ ਉਹਨਾਂ ਦੇ ਐਨਰਜੀ ਰਿਪੋਰਟ ਹੁੰਦੀ ਹੈ, ਕਿਉਂਕਿ ਆਪਣੇ ਇੰਡੀਆ ਨੂੰ ਨਹੀਂ ਹੈਗਾ ਇੱਥੇ, ਥੋੜ੍ਹਾ ਜਿਹਾ ਇੱਥੇ ਫਰਕ ਹੈ। ਅੱਛਾ ਜੀ, ਅੱਛਾ। ਜਿੰਨੇ ਵੀ ਘਰ ਬਣਦੇ ਨੇ ਉਹ ਐਨਰਜੀ ਰੇਟਿੰਗ ਦੇ ਨਾਲ ਬਣਦੇ ਨੇ। ਓਕੇ। ਕਿੰਨਾ ਜਿੱਦਾਂ ਕਈਆਂ ਦੇ ਵਿੱਚ ਡਬਲ ਗਲੇਜ ਗਲਾਸ ਲੱਗਦਾ, ਕਈਆਂ 'ਚ ਸਿੰਗਲ ਗਲੇਜ ਲੱਗਦਾ ਹੈ, ਅਤੇ ਉਸ ਹਿਸਾਬ ਨਾਲ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕਿਵੇਂ ਬਣਦੇ ਸਾਡੇ ਇੱਥੇ। ਇੱਕ ਉੱਧਰ ਸਾਰਾ ਖੁੱਲ੍ਹਿਆ ਪਲਾਨ, ਤੁਹਾਨੂੰ ਉੱਧਰ ਦਿਖਾਉਂਦਾ। ਕਿਹੜੀ ਕਿਹੜੀ ਵਿੰਡੋਜ਼ ਲੱਗੀ ਹੁੰਦੀ, ਕਿੱਦਾਂ ਦਾ ਡਿਜ਼ਾਈਨ ਚਾਹੀਦਾ, ਜਿਸ ਤਰ੍ਹਾਂ ਦੀ ਵਿੰਡੋਜ਼ ਦਾ ਡਿਜ਼ਾਈਨ ਹੈ ਉਹਦੇ ਹਿਸਾਬ ਨਾਲ ਅਕੋਰਡਿੰਗ ਉਸੇ ਹਿਸਾਬ ਨਾਲ ਬਣਦੀ ਆ। ਤੇ ਇਹਦੇ ਵਿੱਚ ਗਲਾਸ ਦੀ ਜਿਹੜੀ ਆ ਉਹ ਅਲੱਗ ਆਉਂਦੀ ਹੈ, ਇੱਕ ਸਾਡੇ ਕੋਲ ਜਿਵੇਂ ਐਨਰਜੀ ਰਿਪੋਰਟ ਹੁੰਦੀ ਹੈ। ਇਹ ਗਲਾਸ ਆ ਜਿਹੜੇ, ਇੱਕ ਮਿੰਟ ਮੈਨੂੰ ਇਹ ਦੱਸੋ ਜੀ, ਜਿਹੜੀ ਗਲਾਸ ਆ, ਹਾਂਜੀ, ਇਹ ਕਿੰਨੇ ਤਰ੍ਹਾਂ ਦੇ ਇਹ? ਇਹ ਵੀ ਜੀ, ਇੱਕ ਤਾਂ ਵੇਖੋ ਬੜੇ ਤਰ੍ਹਾਂ ਦੇ ਗਲਾਸ ਆ, ਮਤਲਬ ਪਰ ਉਹ ਜੋਬ ਦੇ ਹਿਸਾਬ ਦੇ ਨਾਲ ਲੱਗਦੇ ਨੇ ਕਿ ਐਨਰਜੀ ਰਿਪੋਰਟ ਹੁੰਦੀ ਹੈ ਇੱਕ, ਉਹਦੇ ਵਿੱਚ ਲੱਗਦੇ ਨੇ ਕਿ ਕਿਹੜੇ ਇੱਥੇ ਡਬਲ ਗਲੇਜ ਲੱਗੇਗਾ, ਸਿੰਗਲ ਗਲੇਜ ਲੱਗੇਗਾ, ਅਤੇ ਐਨਰਜੀ ਚੈੱਕ ਬੜਾ ਕੁਛ ਆ, ਮਤਲਬ ਗਲਾਸਾਂ ਦੀ ਵਰਾਇਟੀ ਥੱਲੇ ਪਏ ਹੋਣੇ ਆਪਾਂ ਬਹੁਤ ਪਤਾ ਦਿਖਾਉਂਦਾ ਸਾਰੇ। ਹਾਂਜੀ, ਅਤੇ ਉਹਦੇ 'ਚ ਤੁਹਾਨੂੰ ਪਤਾ ਸੁਖਬੀਰ ਜੀ, ਚਲੋ ਤੁਸੀਂ ਵੀ ਨਾਲ ਵੀ ਸਾਨੂੰ ਦੱਸਿਓ ਕੁਛ। ਚਲੋ ਠੀਕ ਆ ਜੀ, ਮੈਂ ਕਿੱਦਾਂ ਕਰਨਾ। ਅੱਛਾ ਜੀ, ਇੱਧਰ ਇਹ ਭੈਣ ਜੀ ਹੁਣੀ ਤੁਹਾਡੇ ਸਟਾਫ ਮੈਂਬਰ। ਹਾਂਜੀ ਹਾਂਜੀ, ਹਾਂ, ਸਤਿ ਸ਼੍ਰੀ ਅਕਾਲ ਭੈਣ ਜੀ। ਹਾਂਜੀ, ਆ ਇੱਧਰ ਸਰਟੀਫਿਕੇਟ ਆ ਜੀ। ਅੱਛਾ, ਇਹਨਾਂ ਤੋਂ ਬਿਨਾਂ ਤਾਂ ਇੱਥੇ ਕੰਮ ਹੀ ਨਹੀਂ ਹੋ ਸਕਦਾ। ਬੰਦਾ ਸਾਡੇ ਕੋਲ ਕਿਉਂਕਿ ਇੱਥੇ ਮੈਂਬਰਸ਼ਿਪ ਲੈਣੀ ਪੈਂਦੀ ਹੈ, ਜਿਵੇਂ ਗਲਾਸ ਵਿੰਡੋਜ਼ ਦੀ ਆ, ਅਤੇ ਇਹਨਾਂ ਦੇ ਅਸੀਂ ਮੈਂਬਰ ਹਾਂ। ਇਹ ਮਤਲਬ ਨੋਰਮਲੀ ਆਣ ਕੇ ਚੈੱਕਅਪ ਕਰਦੇ ਰਹਿੰਦੇ ਨੇ ਸਾਰਾ ਹੀ। ਅੱਛਾ ਜੀ, ਅਤੇ ਉਹ ਫਿਰ ਕਿਹੜੇ ਕਿਹੜੇ ਆ ਜੀ ਸਰਟੀਫਿਕੇਟ? ਅਤੇ ਇੱਥੇ ਜੀ ਜਿੱਦਾਂ ਇੱਥੇ
ਸੇਫਟੀ ਦਾ ਬੜਾ ਇਸ਼ੂ ਰਹਿੰਦਾ। ਅੱਛਾ ਇੱਧਰ ਕੀ ਆ, ਇਹ ਕੀ ਹੈ? ਇਹਦਾ ਵੀ ਛੋਟੀ ਜਿਹੀ ਰਿਸੈਪਸ਼ਨ ਹੈ ਵੀ। ਹਾਂ ਪ੍ਰਾਈਮ ਨਹੀਂ ਕਰਦੇ ਹੈ। ਅਰੇ ਜੀ ਆ ਜੀ ਠੀਕ ਆ, ਯਾ ਨੰਬਰ ਤੋਂ ਦੇ ਹੈ। ਹਾਂ ਜੀ ਸਾਡੇ ਸਾਰੇ ਨੰਬਰ ਨੇ। ਕਿਆ ਬਾਤ ਹੈ ਮਹਾਰਾਜ, ਪੰਜਾਬੀਆਂ ਨੇ ਜੈ ਜੈਕਾਰ ਕਰਾਈ ਬਈ ਇੱਥੇ ਗਏ ਹਨ। ਠੀਕ ਹੈ ਸਾਰੀਆਂ। ਅੱਛਾ ਜੀ ਇਹ ਗੱਡੀਆਂ ਢੋ ਢਵਾਈ ਵਾਲੀਆਂ ਫਿਰ? ਹਾਂਜੀ ਹਾਂ ਠੀਕ ਆ। ਆ ਕੀ ਜੀ ਇੱਧਰ? ਅੱਛਾ ਪੈਕ ਹੋ ਗਿਆ ਠੀਕ ਹੈ। ਅੱਛਾ ਆ ਫਿਰ ਗੱਡੀ ਇਹਦੇ 'ਚ ਲੈ ਕੇ ਜਾਂਦੇ ਹੋ ਤੁਸੀਂ? ਵੈਨਾਂ ਨੇ ਸਾਡੇ ਕੋਲ, ਦੋ ਚਾਰ ਵੈਨਾਂ ਨੇ ਇੱਦਾਂ ਨੇ, ਉਹਨਾਂ ਦੇ ਵਿੱਚ ਫਿਰ ਸਾਰੀਆਂ ਮਤਲਬ ਜਿੱਥੇ ਜਿੱਥੇ ਵੀ ਡਿਲੀਵਰੀ ਕਰਨੀ ਆ। ਇਹ ਕਿਹੜਾ ਏਰੀਆ ਵਾ ਜੀ? ਇਹ ਸਾਡਾ ਜੀ ਕਰੇਗੀ ਬੰਦ ਪੈਂਦਾ ਸਾਰਾ ਏਰੀਆ, ਅਤੇ ਜਿਵੇਂ ਇਹ ਸਾਡੀ ਕਾਰ ਪਾਰਕਿੰਗ ਹੈ ਇੱਥੇ। ਅੱਛਾ ਜੀ ਇੱਥੇ ਸਾਰੀਆਂ ਮਿਲਾਂ ਦਾ ਫੈਕਟਰੀਆਂ ਜਿਹੜੀਆਂ ਹੈ ਨਾ ਜੀ ਸਾਰੀਆਂ? ਹਾਂਜੀ ਸਾਰਾ ਇਹ ਇੰਡਸਟਰੀਅਲ ਏਰੀਆ ਹੀ ਆ, ਸਾਰੀਆਂ ਇੱਥੇ ਫੈਕਟਰੀਆਂ ਹੁੰਦੀਆਂ ਨੇ, ਇੱਥੇ ਰੈਜੀਡੈਂਸ਼ੀਅਲ ਨਹੀਂ ਹੈਗਾ ਕੋਈ। ਹਾਂਜੀ ਅਤੇ ਬਸ ਇੱਦਾਂ ਗੱਡੀਆਂ ਪਾਰਕ ਕਰ ਸਕਦੀਆਂ ਬਾਹਰ। ਅੱਛਾ ਠੀਕ ਆ। ਅੱਛਾ ਤੁਹਾਡਾ ਲੱਗਿਆ ਸੈਨ ਇੱਥੇ। ਸੁਖਵੀਰ ਜੀ ਫਿਰ ਤੁਸੀਂ ਮੇਨ ਇੰਜੀਨੀਅਰ ਇੱਥੇ? ਹਾਂਜੀ ਹਾਂਜੀ ਮੈਂ ਸਾਰਾ ਪ੍ਰੋਡਕਸ਼ਨ ਦਾ ਮੈਂ ਦੇਖਦਾ ਜੀ। ਹਾਂ ਅਤੇ ਮੈਨੇਜਮੈਂਟ ਤੋਂ ਸਾਰਾ ਮਾਮਾ ਜੀ ਨੂੰ ਦੇਖ ਦੇਣੀ। ਕਿਆ ਜ਼ਿਆਦਾ ਪ੍ਰੋਡਕਸ਼ਨ ਦਾ? ਅੱਛਾ ਮਾਮਾ ਜੀ ਨੇ? ਹਾਂਜੀ ਕਿਆ ਬਾਤ ਆ, ਮਾਮੇ ਭਾਂਜੇ ਦੀ ਜੋੜੀ ਹੈ। ਚੰਗਾ ਤਕੜਾ ਜੀ ਹੈ ਜਗਾੜ। ਇਹ ਪਹਿਲਾਂ ਆਉਂਦਾ ਕੱਚਾ ਸਮਾਨ ਹੈ? ਅੱਛਾ ਪਹਿਲਾਂ ਇਹ ਪੈਕ ਹੋ ਕੇ ਆਹ ਆਉਂਦਾ? ਇਹ ਵੀ ਬੜੇ ਮਤਲਬ ਟੈਸਟਿੰਗ ਹੋ ਕੇ ਆਉਂਦੇ ਨੇ ਥਰੂ, ਜਿੰਨੇ ਆਉਣੇ ਨੇ। ਇਹ ਇੰਡੀਆ ਵਾਲਾ ਕੰਮ ਨਹੀਂ ਹੈਗਾ ਕਿ ਉਹਦੇ ਵਿੱਚ ਜੋ ਮਰਜ਼ੀ ਲਾਈ ਜਾਓ, ਇਹਨਾਂ ਦੇ ਵੀ ਸਰਟੀਫਿਕੇਟ ਨੇ ਨਾਲ। ਅੱਛਾ ਹਾਂਜੀ ਅਤੇ ਕਿਹੜਾ ਲਾ ਰਹੇ ਆਪਾਂ, ਪਲੱਸ ਜਿੰਨਾ ਵੀ ਸਾਡੇ ਕੋਲ ਇਹ ਪੈਕਿੰਗ ਹੋ ਕੇ ਆਉਂਦੀ ਇੱਦਾਂ, ਫਿਰ ਸਾਡਾ ਇੱਥੋਂ ਪੈਕ ਹੋ ਕੇ ਆਇਆ, ਫਿਰ ਉੱਧਰਲੇ ਬੰਨੇ ਇਹਨੂੰ ਖੋਲ੍ਹ ਕੇ ਰੱਖ ਕੇ ਅਤੇ ਫਿਰ ਇੱਥੇ ਸਾਰੀ ਜਿਵੇਂ ਕਟਿੰਗ ਵਗੈਰਾ ਹੁੰਦੀ ਹੈ ਸਾਰੀ ਇੱਥੇ ਲਗਾਉਣ ਲੱਗਿਆ, ਜਿਵੇਂ ਕਟਿੰਗ ਕਰ ਰਹੇ। ਅੱਛਾ ਫੁੱਲ ਤੇ ਲੈਫਟ ਹਾਂ ਜੀ, ਲੈਂਥਾਂ ਬੜੀਆਂ ਲੰਬੀਆਂ ਤਾਂ। ਧੂਰੀ ਤੋਂ ਕਿਆ ਬਾਤ ਆ, ਲੱਗਿਆ ਹੋਇਆ ਪਰ ਹੈ ਕੰਮ ਸੀ? ਹਾਂਜੀ ਹਾਂਜੀ ਹੁਣ ਇਹਨੇ ਇੱਥੇ ਸਾਰੇ ਪਲਾਨ ਦੇ ਹਿਸਾਬ ਨਾਲ ਇੱਥੇ ਕਟਿੰਗ ਲਿਸਟ ਆਈ ਜਾਣੀ ਚਾਹੀਦੀ ਹੈ। ਇਹਨੇ ਫਿਰ ਆਹ ਟਰਾਲੀ 'ਚ ਰੱਖ ਦੇਣੀਆਂ ਨੇ। ਅੱਛਾ ਇਹਦੇ 'ਚ ਰੱਖੀ ਜਾਣੀ? ਹਾਂਜੀ ਆਹ ਟਰਾਲੀ 'ਚ ਰੱਖ ਕੇ ਇਹਦੇ ਹੀ ਸਾਰੇ ਸਾਡੇ ਟੂਲਸ ਆ ਜਾਂਦੇ ਨੇ ਬਣਾਉਣ ਵਾਸਤੇ, ਵਿੰਡੋਜ਼ ਵਾਸਤੇ ਜਿਹੜੇ ਵਰਤਦੇ ਆਪਾਂ। ਅੱਛਾ ਜੀ ਆਹ ਵੀ ਸਾਰੇ ਟੂਲ ਜੀ ਆ? ਸਾਰੇ ਹਾਂਜੀ ਇਹ ਵੀ ਸਾਰੇ ਟੂਲਸ ਆ ਗਏ, ਆਹ ਵੀ ਸਾਰੇ ਇੱਦਾਂ ਹੀ ਜਿੱਦਾਂ ਸਾਰੇ ਸਾਡੀ ਸਪਲਾਈ ਆ ਰਹੀ, ਸਾਰੀ ਇੱਧਰ ਸਪਲਾਈ ਆ ਰਹੀ।
ਮਾਮਾ ਭਾਂਜਾ ਚਾਚਾ ਭਤੀਜਾ ਇੱਕ ਟੱਬਰ ਦੇ ਜੀ ਸਾਡੇ ਕਿਆ ਬਾਤ ਅੱਛਾ ਇਹ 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 ਸਾਰੇ ਟੂਲਸ ਨੇ ਜਿਨ੍ਹਾਂ ਦੇ ਵਿੱਚ ਸਾਰੇ ਪੰਚਿੰਗ ਹੁੰਦੀ ਆ ਕੀ ਨਾਮ ਹਰਮਨ ਕਿਹੜਾ ਪਿੰਡ ਮੋਰਾਲੀ ਜਿੱਥੋਂ ਦੇ ਸੰਗਰੂਰ ਠੀਕ ਹੈ ਬਹੁਤ ਵਧੀਆ ਉੱਥੇ ਸਾਰਾ ਅਮੂਲ ਪਾਈਪ ਲੱਗਦੀਆਂ ਨੇ ਹਾਂ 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 ਹਰ ਕੰਮ ਕੁਆਲਿਟੀ ਦਾ ਹੁੰਦਾ ਜੀ ਸਾਰਾ ਭਾਜੀ ਇੱਥੇ ਆ ਹੁਣ ਅਸੈਂਬਲੀ ਹੋਣੀ ਇੱਥੇ ਸਾਰੀ ਇੱਥੇ ਪੰਚਿੰਗ ਹੋ ਗਈ ਅਸੈਂਬਲੀ ਇੱਥੇ ਹੋਣੀ ਹੈ ਸਾਰੀ ਅੱਛਾ ਕੱਲਾ ਕੱਲੇ ਨੂੰ ਜੋੜਨਾ ਇੱਥੇ ਹਾਂ ਹਾਂਜੀ ਠੀਕ ਹੈ ਸਾਰੀ ਉੱਥੇ ਉੱਥੇ ਪੰਚਿੰਗ ਕਰਕੇ ਰੱਖ ਕੇ ਮੁੜ ਕੇ ਇਹਨਾਂ ਜੋੜਨਾ ਅੱਛਾ ਜੀ ਸਤਿ ਸ਼੍ਰੀ ਅਕਾਲ ਜੀ ਕੀ ਨਾਮ ਜੀ ਆਪਣਾ ਸੁਸ਼ੀਲ ਕੁਮਾਰ ਸੁਸ਼ੀਲ ਕੁਮਾਰ ਜੀ ਕਿਆ ਬਾਤ ਆ ਅੱਛਾ ਜੀ ਜਿਹੜੇ ਬਣਾ ਰਹੇ ਨੇ ਹਾਂਜੀ ਹਾਂ ਇਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਜਿੰਨਾ ਉੱਥੋਂ ਪੰਚਿੰਗ ਹੋ ਕੇ ਆਈ ਆ ਹਾਂਜੀ ਇੱਥੇ ਇਹਨਾਂ ਨੇ ਇਹਦੇ ਸ਼ੈਸ਼ ਬਣਾਉਣੇ ਨੇ ਆ ਦੇਖੋ ਸਕਰੂ ਵਗੈਰਾ ਸਾਰਾ ਕੁਛ ਜੋ ਵੀ ਇਹਨਾਂ ਨੇ ਆਪਣੀ ਕੁਆਲਿਟੀ ਦੇ ਨਾਲ ਸਾਰਾ ਇਹਨਾਂ ਦੇਖਣਾ ਠੀਕ ਹੈ ਜੀ ਇਹ ਸਰ ਸਾਡੀ ਅਸੈਂਬਲੀ ਯੂਨਿਟ ਹੈ ਅਸੈਂਬਲੀ ਯੂਨਿਟ ਠੀਕ ਹੈ ਜੀ ਠੀਕ ਹੈ ਮਜ਼ਬੂਤ ਹੈ ਸਭ ਤੋਂ ਮਜ਼ਬੂਤ ਕਿਹੜਾ ਸਭ ਤੋਂ ਮਜ਼ਬੂਤ ਇਹ ਸਾਰੇ ਮਜ਼ਬੂਤ ਬੜੇ ਇਹ ਜਿੱਦਾਂ ਸੇਫਟੀ 'ਚ ਤਾਂ ਹੀ ਆਉਂਦੇ ਨੇ ਕਿਉਂਕਿ ਇਹਨਾਂ ਦੇ ਨਾ ਇੱਕ ਤਾਂ ਤੁਸੀਂ ਮਾਰੋਗੇ ਪੱਥਰ ਵੀ ਮਾਰੋਗੇ ਨਾ ਇਹ ਟੁੱਟਦੇ ਲੱਗੇ ਵਾਲੇ ਗਲਾਸ ਥੋੜ੍ਹੀ ਰਹਿ ਗਏ ਅੱਛਾ ਜਿਹੜੇ ਗਾਣਿਆਂ 'ਚ ਨਹੀਂ ਆਪਾਂ ਕਰਦੇ ਗਲਾਸ ਵਾਲੀ ਗੱਲਾਂ ਅੱਛਾ ਸ਼ੀਸ਼ਾ ਮਾਰੀ ਗਲਾਸੀ ਤਾਂ ਨਾਲ ਹੀ ਉਹ ਤੋੜਤਾ ਰੋੜਾ ਮਾਰ ਕੇ ਇਹ ਸਾਰੇ ਟਫਨ ਗਲਾਸ ਨੇ ਭਾਈ ਇਹਨਾਂ ਨੂੰ ਤਾਂ ਇੱਦਾਂ ਮਾਰੋਗੇ ਪਾ ਥੋੜ੍ਹਾ ਮਾਰੋ ਇਹ ਟੁੱਟਦੇ ਨਹੀਂ ਉਹ ਅੱਛਾ ਜੀ ਇਹ ਬਹੁਤ ਸਟਰੋਂਗ ਗਲਾਸ ਹੁੰਦੇ ਅੱਛਾ ਜੀ ਅੱਛਾ ਇਹ ਸਾਰੇ ਸੇਮ ਹੀ ਆ ਇਹ ਸਾਰੇ ਨਹੀਂ ਸਾਰੇ ਅਲੱਗ ਅਲੱਗ ਤਰ੍ਹਾਂ ਦੇ ਦੱਸੇ ਨਾ ਨਹੀਂ ਨਹੀਂ ਮਤਲਬ ਗਲਾਸ ਹੋ ਗਿਆ ਮਜ਼ਬੂਤ ਇੰਨੇ ਹੀ ਆ ਮਜ਼ਬੂਤ ਬਹੁਤ ਨੇ ਠੀਕ ਹੈ ਗਰਮੀ ਜ਼ਿਆਦਾ ਹੁੰਦੀ ਆ ਨਾ ਠੰਡ ਜ਼ਿਆਦਾ ਆਉਣੀ ਨਾ ਆਵਾਜ਼ ਜ਼ਿਆਦਾ ਆਉਣੀ ਇਹ ਉਹ ਗਲਾਸ ਠੀਕ ਹੈ ਇਹਨਾਂ ਦੇ ਦੋਨਾਂ ਸਾਈਡਾਂ ਦੇ ਉੱਤੇ ਗਲਾਸ ਫਿਰ ਗੈਸ ਹੁੰਦੀ ਆ ਉਹ ਕਰੀ ਜਾਂਦੀ ਉਹਦੇ ਨਾਲ ਫਿਰ ਕੀ ਆ ਕਿ ਆਵਾਜ਼ ਨਹੀਂ ਆਉਂਦੀ ਕੋਈ ਮਤਲਬ ਟੈਂਪਰੇਚਰ ਨੂੰ ਬੜਾ ਕੰਟਰੋਲ ਕਰਕੇ ਰੱਖਦੇ ਸਨ ਠੀਕ ਹੈ ਜੀ ਠੀਕ ਹੈ ਬੰਦ ਕਰਕੇ
ਜਦੋਂ ਵੀ ਅਸੀਂ ਇੱਥੋਂ ਡਿਲੀਵਰੀ ਭੇਜਣੀ ਆ ਉਸ ਤੋਂ ਪਹਿਲਾਂ ਇੱਥੇ ਸਾਰਾ ਟੈਸਟਿੰਗ ਹੋ ਕੇ ਅਤੇ ਫਿਰ ਜਾਣਾ ਵਾ ਸਾਈਟ ਦੇ ਉੱਤੇ। ਹਾਂਜੀ, ਆਹ ਦੇਖੋ ਹੁਣ ਇਹ ਮੇਰੇ ਖਿਆਲ 'ਚ ਦੇ ਕੀ ਸਾਈਜ਼ ਕੀ ਸੁਖਬੀਰ ਇਹਦਾ? 2.7 meter ਹਾਈਟ ਹੈ ਇਹਦੀ ਅਤੇ 3.8 ਇਹਦੀ ਜਿੱਦਾਂ ਵਿਡਥ ਆ ਅਤੇ ਬਹੁਤ ਵੱਡਾ ਵੇਖੋ ਗਲਾਸ ਅਤੇ ਬਹੁਤ ਸੋਹਣੀ ਹੈ। ਕਮਰਸ਼ੀਅਲ ਗ੍ਰੇਡ ਦੇ ਵਿੱਚ ਬਹੁਤ ਸੋਹਣੀ ਕੁਆਲਿਟੀ ਇਹਦੀ। ਦੇਖੋ ਇੱਦਾਂ ਮਤਲਬ ਜਿੱਦਾਂ ਲਾਓ ਇਹਨੂੰ ਕੋਈ ਇਹ ਨਹੀਂ ਹੈਗਾ। ਆਹ ਦੇਖੋ ਦੇਖੋ ਇਹ ਚੱਲਣ 'ਚ ਬੜੇ ਲਾਈਟ ਹੁੰਦੇ ਆ ਨਾ। ਅਤੇ ਹੁਣ ਸਾਰੇ ਇੱਥੇ ਟੈਸਟਿੰਗ ਹੋਏਗਾ, ਸਾਰੇ ਇਹਨੂੰ ਲੋਕ ਵਗੈਰਾ ਲੱਗਣਗੇ ਇੱਥੇ, ਫਿਰ ਉਸ ਤੋਂ ਬਾਅਦ 'ਚ ਪੈਕ ਹੋ ਕੇ ਉੱਧਰ ਜਾ ਕੇ ਲੱਗੇਗਾ ਅਤੇ ਠੀਕ ਆ ਰੈਡੀ ਟੂ ਗੋ ਆਏਗਾ। ਅੱਛਾ, ਇੱਥੋਂ ਫਿਰ ਪੈਕ ਕਰਕੇ ਇਹ ਸਾਰੇ ਗਲਾਸ ਆ ਫਿਰ ਇਹ ਰੱਖਿਆ ਹੋਇਆ ਤੁਸੀਂ ਆਹ ਜਿਹੜਾ ਜਿਵੇਂ ਸਟੋਕ ਹੈ ਨਾ? ਹਾਂਜੀ, ਸਾਰੇ ਗਲਾਸ ਜਿੱਦਾਂ ਲੱਗਣ ਵਾਸਤੇ ਸਾਡੀ ਸਾਈਜ਼ ਹੋ ਗਿਆ ਜੀ। ਆਹ ਡਬਲ ਗਲਾਸ, ਡਬਲ ਗਲੇਜ਼ ਗਲਾਸ ਆ ਗਿਆ ਤੁਹਾਡਾ। ਆਹ ਦੇਖੋ ਇੰਨਾ ਹੁੰਦਾ ਹੈ ਮੱਲੇ, ਇਹ ਵਿੱਚ ਕੀ ਭਰਿਆ? ਉੱਥੇ ਗੈਸ ਹੁੰਦੀ ਹੈ। ਗੈਸ? ਅੱਛਾ, ਗੈਸ ਭਰ ਦਿੰਦੀ ਟੈਂਪਰੇਚਰ ਨੂੰ ਕੰਟਰੋਲ ਰੱਖਦੀ ਹੈ। ਬਹੁਤ ਵੱਡੇ ਭਾਜੀ ਸਪੈਸ਼ਲ ਵਿੰਡੋਜ਼ ਇਹਦੀਆਂ ਬਣਦੀਆਂ ਨੇ, ਬੜੇ ਬੜੇ ਮਤਲਬ ਜਿਹੜੇ ਵਧੀਆ ਘਰ ਬਣਾਉਂਦੇ ਨਾ ਉਹ ਆਪਣੇ ਹਿਸਾਬ ਨਾਲ ਡਿਜ਼ਾਈਨ ਕਰਦੇ ਆ। ਇਸ ਪਾਸੇ ਕੀ ਹੁੰਦਾ ਜੀ? ਇਹ ਭਾਜੀ ਜਿਵੇਂ ਜਿੰਨੀਆਂ ਜਾਂਦੇ ਆ ਨਾ, ਜਿੰਨੀ ਡਿਲੀਵਰੀ ਜਾਂਦੀ ਆ ਉਹਨਾਂ ਦੇ ਘਰਾਂ ਦੇ ਵਿੱਚ ਫਰੰਟ ਡੋਰ ਜਿੱਦਾਂ ਲੱਗਦਾ ਇੱਕ, ਉਹਦਾ ਫਰੇਮ ਸਾਨੂੰ ਨਾਲ ਦੇਣਾ ਪੈਂਦਾ, ਉਹ ਫਿਰ ਇਹ ਫਰੇਮ ਬਣਦੇ ਨੇ। ਓਕੇ, ਇੱਦਾਂ ਮਤਲਬ ਸਾਰਾ ਹੌਲੀ ਹੌਲੀ ਮਤਲਬ ਸ਼ੁਰੂ ਤੋਂ ਸਟਾਰਟ ਕਰਕੇ ਬੜੀ ਲੰਬੀ ਲਿਸਟ ਹੁੰਦੀ ਜਿਹੜੀ ਨੇ ਕਿੰਨੀ ਚੀਜ਼ ਪਰੋ ਕੇ ਭੇਜਣੀ ਹੁੰਦੀ ਆ ਜਿਹੜਾ ਲੋਕਾਂ ਨੂੰ। ਅੱਛਾ, ਮੇਰਾ ਇੱਕ ਹੈਗਾ ਜੀ ਮੁੱਖੜਾ ਗਾਣੇ ਦਾ, ਬਈ ਸਾਰੇ ਗੁੱਸੇ ਭੁੱਲ ਜਾਵੇਗਾ, ਇੰਨਾ ਪਿਆਰ ਜਿਤਾਵਾਂਗੇ, ਕਦੀ ਸਾਡੇ ਪਿੰਡ ਨੂੰ ਆਈ ਤੈਨੂੰ ਗੁੜ ਦੀ ਚਾਹ ਪਿਆਵਾਂਗੇ। ਵੀ ਚਾਹ ਪਾਣੀ ਵਾਲਾ ਇੰਤਜ਼ਾਮ ਵੀ ਰੱਖਿਆ ਕਿਤੇ ਕਿ ਨਹੀਂ? ਕੁਛ ਕਿ ਸੁੱਕਾ ਥੋੜ੍ਹੀ ਸਾਰ ਦੂੰਗੀ ਕਿਉਂ ਸੁਖਬੀਰ? ਬਿਲਕੁਲ ਬਿਲਕੁਲ, ਚਾਹ ਪਾਣੀ ਦੇ ਪਹਿਲਾਂ ਇੱਕ ਨਿਊ ਡੋਰ ਦੇਖਿਆ ਤੁਸੀਂ ਉਹਦਾ ਜਿਹੜਾ ਸੀ? ਹਾਂਜੀ ਹਾਂਜੀ, ਇੱਕ ਇਹ ਡੋਰ ਆ, ਇਹ ਇੱਦਾਂ ਬਣਦਾ ਵਾ ਉਹ ਸਿੱਧੇ ਦੇ ਸਿੱਧੇ ਸੀ ਨਾ, ਇਹ ਇੱਦਾਂ ਫੋਲਡ ਹੋ ਕੇ ਇੱਕ ਸਾਈਡ ਨੂੰ ਸਾਰੇ ਖੁੱਲ ਜਾਂਦੇ। ਅੱਛਾ, ਲੱਕੜ ਲੱਗਦਾ ਇਹ ਫਿਰ ਪੇਂਟ ਕੀਤਾ ਕਰਾਇਆ ਉਹਦਾ ਜਾਂ ਇੱਥੇ? ਹਾਂਜੀ, ਪੇਂਟ ਕਰਵਾ ਕੇ ਲਿਆਈਦਾ। ਹਾਂਜੀ, ਜ਼ਿਆਦਾ ਕੰਪਨੀਆਂ ਨਹੀਂ ਜਿਹੜੀਆਂ ਕਰਦੀਆਂ। ਅੱਛਾ ਜੀ, ਬਸ ਇੱਦਾਂ ਸਾਰੀ ਝੜੀ ਲੰਘ ਜਾਂਦੀ ਸਾਡੀ ਤੇ। ਅੱਛਾ ਜੀ, ਬਾਕੀ ਇੱਧਰ ਸਾਡਾ ਹੈਗਾ ਜੀ ਲੰਚ ਰੂਮ। ਅੱਛਾ ਜੀ, ਆਹ ਫਿਰ ਜਿੱਥੇ ਇੱਥੇ ਪਿਆਉਂਗੇ ਚਾਹ ਕਾਫੀ ਤਾਂ ਕੁਛ? ਹਾਂਜੀ ਹਾਂਜੀ, ਅੱਛਾ ਜੀ, ਆਹ ਵੀ ਤੁਹਾਨੂੰ ਪਿਆਉਂਦੇ ਆ ਵਧੀਆ ਜੀ। ਹਾਂਜੀ,
ਕਿਆ ਬਾਤ ਆ ਜੀ, ਕਿਆ ਬਾਤ ਆ। ਲਓ ਬਈ ਲਓ ਜੀ, ਸੁਖਬੀਰ ਤੂੰ ਲੈ ਕੇ ਆ ਕੌਫੀ ਬਣਾ ਕੇ ਤੇ ਅਸੀਂ ਚੱਲਦੇ ਹਾਂ ਜੀ ਉੱਪਰ, ਠੀਕ ਹੈ ਜੀ। ਕੋਈ ਜਿਹੜੀ ਤੈਨੂੰ ਵਧੀਆ ਲੱਗੇ ਉਹ ਬਣਾ ਲਈ। ਅੱਜ ਕੱਲ ਕੰਮ ਹੀ ਰਹਿ ਗਿਆ ਜੀ ਜਿਹੜਾ ਬੰਦੇ ਨੂੰ ਸਾਰੇ ਆਰਟ ਇਹਨਾਂ ਨੂੰ ਆਉਂਦੇ। ਸ਼ੁਰੂ ਹੁੰਦਾ ਵਾ ਜਿਵੇਂ ਇੱਕ ਬਿਲਡਰ ਰੇਂਜ ਦੇ ਵਿੱਚ ਆ ਜਾਂਦਾ, ਜਿਹੜੇ ਆਮ ਨੋਰਮਲ ਘਰ ਬਣਦੇ ਆ ਉਹਨਾਂ ਦਾ ਹੁੰਦਾ ਇੱਕ ਥੋੜਾ ਜਿਹਾ ਅਪਗ੍ਰੇਡ ਕਰ ਲੈਂਦੇ ਨੇ, ਜਿਵੇਂ ਥੋੜੇ ਜਿਹੇ ਪੈਸੇ ਲਾ ਕੇ ਉਹਨੂੰ ਉਸ ਹਿਸਾਬ ਨਾਲ ਫਿਰ ਫੈਕਟਰੀਆਂ ਦੇ ਕੰਮ ਆ ਜਾਂਦੇ ਨੇ ਉੱਥੇ ਸਾਰਾ ਕਮਰਸ਼ੀਅਲ, ਜਿਵੇਂ ਆਪ ਤੁਸੀਂ ਬਾਹਰ ਵਿਹਦੇ ਆਪਾਂ ਜਿੱਥੇ ਵੀ ਕਿਤੇ ਜਾਂਦੇ ਹਾਂ ਪੀਂਦੇ ਹਾਂ ਹੈ ਨਾ, ਜਾ ਕੇ ਰੈਸਟੋਰੈਂਟ ਹੋ ਗਏ ਜਾਂ ਕੁਛ ਹੋ ਗਏ, ਉਹ ਸਾਰੇ ਕਮਰਸ਼ੀਅਲ ਨੇ ਉੱਥੇ, ਤੁਹਾਡਾ ਸਾਰਾ ਕਮਰਸ਼ੀਅਲ ਉਹ ਵੀ ਅਸੀਂ ਕਰਦੇ ਹਾਂ। ਹਰ ਤਰ੍ਹਾਂ ਦਾ ਕੰਮ, ਹਰ ਤਰ੍ਹਾਂ ਦਾ ਕੰਮ ਇੱਥੇ ਮਾਰਕੀਟ 'ਚ ਰਹਿਣ ਵਾਸਤੇ ਤੁਹਾਨੂੰ ਕਰਨਾ ਹੀ ਪੈਣਾ। ਹਾਂਜੀ, ਕਿਉਂਕਿ ਇਹ ਸਾਰਾ ਸਿਸਟਮ ਸ਼ੁਰੂ ਜਿੱਥੋਂ ਹੁੰਦਾ, ਬੇਸਿਕ ਜਿਹੜੇ ਲੋਕ ਵੈਸੇ ਜ਼ਿਆਦਾ ਘਰ ਬਣਦੇ ਨੇ ਉਹ ਬੇਸਿਕ ਘਰ ਬਣਦੇ ਨੇ ਇੱਥੇ, ਜਿਹਨਾਂ ਦੇ ਵਿੱਚ ਆ ਜਿਹੜੀ ਤੁਹਾਨੂੰ ਆਪਾਂ ਦਿਖਾ ਕੇ ਲਿਆ ਕਰਦੇ ਹੋ, ਕਿਉਂਕਿ ਇੱਕ ਸਾਡਾ ਇਹ ਆ ਨਾ ਵੀ ਆਸਟ੍ਰੇਲੀਅਨ ਹੋਣ ਕਰਕੇ ਸਾਰੇ ਪ੍ਰੋਡਕਟ ਆ ਸਾਡਾ ਆਸਟ੍ਰੇਲੀਅਨ ਆ, ਇੱਕ ਅਸੀਂ ਡਿਜ਼ਾਇਨ ਆਪ ਕਰਦੇ ਹਾਂ, ਠੀਕ ਹੈ, ਉਹਦਾ ਕਰਕੇ ਸਾਡੇ ਕੋਲ ਕਾਫੀ। ਅਸਲ 'ਚ ਮੇਰਾ ਇਹੀ ਤੁਹਾਡਾ ਕੰਮ ਦਿਖਾਉਣ ਦਾ ਮਕਸਦ ਇਹ ਆ ਵੀ ਪੰਜਾਬੀਆਂ ਨੇ ਕਿੱਡੀਆਂ ਕਿੱਡੀਆਂ ਮੱਲਾਂ ਮਾਰੀਆਂ ਹਰ ਦੇਸ਼ 'ਚ, ਮੈਂ ਅਕਸਰ ਜਾਂਦਾ ਰਹਿੰਦਾ ਇੱਥੇ, ਉਦੋਂ ਤੇ ਬੰਦਾ ਇੱਕ ਦੂਸਰੇ ਨੂੰ ਲੱਭਦਾ ਸੀ ਪੰਜਾਬੀ ਬੰਦੇ, ਉਦੋਂ ਬਹੁਤ ਘੱਟ ਹੁੰਦੇ ਸੀ, ਅਸੀਂ ਜਿੱਦਾਂ ਸ਼ੁਰੂਆਤ ਕੀਤੀ ਬੜੀ ਹੈ ਨਾ, ਉਦੋਂ ਮਤਲਬ ਬੰਦੇ ਨੂੰ ਮਿਲਣ ਵਾਸਤੇ ਲੋਕ ਅੱਗੋਂ, ਤੁਹਾਡੇ ਕਾਫੀ ਰਿਸ਼ਤੇਦਾਰ ਵੀ ਇੱਥੇ ਨੇ, ਬਹੁਤ ਸਾਕਾ ਬ੍ਰਦਰ ਵੀ ਇੱਥੇ ਆ, ਬੱਬੂ ਬਟਾਲ ਵੀ ਉਹਦਾ ਗਾਉਂਦਾ ਵੀ ਬਹੁਤ ਵਧੀਆ। ਤੇ ਚਲੋ ਜੀ, ਥੈਂਕ ਯੂ, ਪਰਮਾਤਮਾ ਤੁਹਾਡੀ ਹਾਂ ਚੜ੍ਹਦੀ ਕਲਾ ਰੱਖੀ। ਹਾਂਜੀ ਥੈਂਕ ਯੂ ਜੀ, ਤੇ ਚੰਗੀ ਲੱਗੀ ਤਾਂ ਵੀਡੀਓ ਸ਼ੇਅਰ ਵੀ ਕਰ ਦਿਓ ਜੀ ਸਾਰੇ ਜਾਣੇ। ਇੱਦਾਂ ਹੀ ਵੰਡਣ, ਪਿਆਰ ਅਤੇ ਸਿਹਤ ਪਿਆਰੀ ਬਣੀ ਰਹੇ, ਰੱਬ ਕਰਕੇ ਪੰਜਾਬੀਆਂ ਦੀ ਸਰਦਾਰੀ ਬਣੀ ਰਹੇ।